ਹਾਂਜੀ ਉਸਤਾਦ ਜੀ ਕੀ ਕਹਿੰਦੇ ਫਿਰ ਅਮਰੀਕਾ ਦੇ ਬਰਫ਼? ਅਮਰੀਕਾ ਦੀ ਬਰਫ਼ ਦੇਖ ਲਓ ਕੀ ਬਣਿਆ ਪਹਾੜ ਇੱਧਰ। ਇੱਧਰ ਆਪਣੀ ਜੀਪ ਵੀ ਆਈ ਆ ਬਲੌਕ 'ਚ, ਫਸੀ ਪਈ ਆ, ਉਹਨੂੰ ਦੇਖਦੇ ਹਾਂ ਕਿੱਦਾਂ ਕੱਢਣਾ। ਕਿੰਨਾ ਟਾਈਮ ਹੋ ਗਿਆ ਤੁਹਾਨੂੰ ਸਨੋ ਸਾਫ ਕਰਦਿਆਂ ਨੂੰ? 2-3 ਘੰਟੇ ਹੋ ਗਏ। ਮੈਨੂੰ ਲੱਗਦਾ ਵੀ 2-4 ਘੰਟੇ ਹੋ ਗਏ। ਨਹੀਂ ਇੰਡੀਆ ਦਾ ਆਪਣੇ ਬੰਦੇ ਕਹਿੰਦੇ ਆ ਨਜ਼ਾਰੇ ਆ ਸਨੋ ਹੋਏ ਤਾਂ ਤੁਹਾਡੇ ਦਾ ਸਨੋਵਾਂ 'ਚ ਖੇਡਦੇ ਹੋ। ਆਹੋ ਗੱਲ ਵੀ ਹੋਈਆਂ ਨੇ। ਆਹ ਸਾਰੇ ਡਾਲਰ ਖਿਲਰੇ ਹੋਏ ਨੇ ਜੀ ਸਾਈਡ ਤੇ। ਲਓ ਜੀ ਇੱਧਰ ਆ, ਇੱਧਰ ਚੈੱਕ ਕਰ।